مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين اللهم صل على محمد وآل محمد وأجل فرج آل محمد صلوات پڑھو سیدی ذات تے باواز بلند اللہم صلی اللہ درود پڑھنا بڑی اہم عبادت ہے مل کے صلوات پڑھو اللہم صلی اللہ ہر مجلس سے چارت کرندہ رانا کوئی نمازی کوئی روزے دار نمازی دعوے نال نہیں آکھ سکتا کہ میری نماز قبول ہے انہیں کر لینا روزے دار دعوے نال نہیں آکھ سکتا کہ میرا روزہ قبول ہے جد نمازی تے سوال کرے سو ہکا گل کرے سی کریم ہے قبول چا کرے روزے دار تے سوال کرے سو ہکا گل کرے سی کریم ہے قبول چا کرے حتیٰ کہ نہ لکھ دا خرچہ کیتا حج تے گیا تے واپس ولیا لوگ مبارک واسطے آئے انہوں نے آ کے مبارک دیتی وہ وے کیا تھا بھائی مبارک بعد چلے میں پہلے دعا کر اللہ میں حج قبول چا کرے ڈال لکھ دا خرچہ کرن تو بعد حج کرن تو بعد دعوے نال نہیں آکھ سکتا کہ میرا حج قبول ہے مگر درود پڑھنا اتنی بڑی عظیم عبادت ہے ہر بندہ دعوے نال آتا ہے قبول ہے جو اللہ آپ شریک ہے باواز بلند صلوات پڑھو اللہم صلی اللہ نعرہ تکبیر تسبیح زہرا دی ابتدا اللہ اکبر تو ہوندی ہے باواز بلند کو نعرہ تکبیر نعرہ رسالت نعرہ رسالت نعرہ حیدری نبیان دے سلطان پہ فرمیندن جس بندے کو اتنا رزق ہوئے مشرق تو مگرے پیسیاں دا پہاڑ ہوئے سارا اللہ دے رائے چھ خرج کر دے وے نوح نبی جتنی عمر ہوئے سجدے سر رکھے سر نہ چاہوے اپنی زندگی دے اندر تمام نبی مرسلن تو افضل مقام و مرتبہ رکھ دو ہوئے تے صفحہ مروہ دے درمیان دوڑتا ہویا کچل کے مارا جائے اگر میرے بھراو علی دی ولایت نہیں رکھ دا وہ جہنم واجب ہے ہاتھ بلند کر کے نعرہ حیدری دو چار بندے بچ گئے جنہ امیر المومنین دا نعرہ نہیں لایا شاہ یوسف گردیز دا پوترا شاہ جیونے دا شاگردہ تیسری پشتو مظلوم دا مداحا میڈی کوئی ایسی مجلس نہیں کوئی ممبر نہیں جس ممبر دے میں جملہ نہ پڑے ہوئے آج سائیاں کو لپن کے ستر دوبارہ پیا پڑنا قابو ہو بے جو سید نال نہیں بولنا تیری زبان بے ساختہ علی علی نہ کرے محمد دی دیدہ بوہ پینے ہی نہیں ایک بندے سوال کیتا نبیان دے سلطان کو لوں مولا اے فرماؤ جبرائیل فرشتہ وزلے یا توانا بھرائے علی وزلے تیرے مصطفیٰ تے جلال آیا پاک مصطفیٰ نے فرمایا سوال کریں دے تنہوں شرم نہیں آئی اے سوال تے نہیں کیتا تیرا بغض بولے آئے اگر سوال کیتا ہی تغاؤ نال سن جڑھے موجود نہیں انانو انجناس جڑھا بندہ بھی میں مصطفیٰ دے فرمان دے تحت میں دے بھراؤ علی نو من منے او بندہ فرشتہ تو وزلے تو علی دا مقابلہ جبرائیل ہاتھ بلند کر کے نعرہ ہے حیدری ان سلوات پڑھو سائیں دی ذات تے باوا سے بلن میرا ہے وطن میرا ہے گھر میرا ہے وسیب مجبوری ہوں دی یہ پیر کرم حسین شاہ دی قبر میں تو چھٹ دی نہیں اے میرا شوق ہے ذکر امام حسین غوری صاحب میرے بزرگن میرے عزت المابن جی جناب بول سلامت رکھئے پہلے میں مجلس پڑھنی آئی دس منٹ دی ہن مجلس میں مکمل پڑھ سا لیکن ٹائم میں انتہائی مختصر پڑھ سا پنجی منٹ دی میں پڑھنی ہے مجلس جیندے وچ بارہ منٹ فضائل دے دس یا بارہ منٹ مصائب دے تو اڑا موڑے میں تھوڑا جی پڑھ لما اس ملتان دے سر زمین تک مزاج ہے وطنی ذاکر جیڑے چنگا پڑھ دو ہوئے بندے وید حریڑ مانگو ہیں اپنے بندیاں سنیاں کرو حوصلہ افزائی کیتی کرو مولا زندگی کرے مولا زندگی کرے اصلی نار روز باہے تے بندے سلیمان سرے اندن تطہیر دے دروازے تے آیا پیر کریم حیدر شاہ تطہیر دے دروازے تے سلیمان نے جھاڑو دیتا جھاڑو تو فارغ ہو کے ڈوئے ہاتھ رکھے نبیان دے سلطان دے قدمہ تے نبیان دے سلطان نے غور نال ڈیٹا سلیمان دے چہرہ او جتے زہرا دے دروازے دی دھوڑ لگی ہوئی آئی
میری پوری زاکریہ پیر کریمہ درشا اس تو بڑا جملہ ہے ہی کوئی نہ. اگر میرے جملے دی سمجھ آ گئی تو سم مومنین دی معراج ہو ویسی نبیاں دے سلطان نے غور نال ڈٹھا سلیمان دا چہرہ او جتھے زہرا دے دروازے دی دھوڑ لگی ہوئی آئی زہرا دے دروازے دی دھوڑ سلیمان دے چہرے تے ویکھ کے نبیاں دا سلطان مسکرا کے پے فرمیدن ہے سلیمان ہو گئی ہیں دہویں درجے تے فیض. مولم میں کوئی عام سلیمان آ تین جیسے شہنشاہ دا کلمہ پڑھ کے علی دی جوتی نو میں چاہے سلیمان دی آواز پہ آندی ہے مولا مولا میں کوئی عام سلیمان آ حسنین مینوں نانا سدین دن زہرا مینوں چاچا سدین دی میں کوئی عام سلیمان آ تین جیسے شہنشاہ دا کلمہ پڑھ کے علی دی جوتی نو میں چاہے نبی دی آواز پہ آندی ہے سلیمان میں مصطفیٰ دا دل چاہندا ہے اج تو کوئی شے منگ تے میں تینوں عطا کراں. جڑا بندہ ساری زندگی فضائل علی اچ نہیں بول سکیا سلیمان مسکرا کے دا مولا جے ضرور ڈیون تے جڑ گئے ہو بیا کچھ نہیں منگدا ایو کچھ منگدا بھرا علی دی او فضیلت وکھا جڑا تیتھو بغیر ہور کوئی نہیں جاندا. بجا نبیاں دے سلطان نے جیب چھت پایا چابیاں گڈیاں تے سلیمان دے پاسے ودائیاں سلیمان چار قدم پیچھے دے ہٹیا مولا میں کوئی خزانہ تے نہیں منگا مولا اے تے خزانے دیاں چابیاں. نبی دی آواز پہ آندی ہے سلیمان نے چابیاں لے لے چلا جا شہر دے بہر تینوں نظر آسی ایک ریت دا ٹیلا ریت دا ٹبا سلیمان ریت ہٹاویں پتھر تے پوسی نگاہ پتھر تے زور نہ لاویں زور نال پتھر ہٹنا نہیں پتھر دی غذا ہے انہوں آکھیں یا علی مدد. پتھر ہٹ سی 16 سیڑیاں سونے دیاں تلے لاویں سنہری شہر نظر آسی شہر عبور کرے سے اگو وڈے دروازے تے دید پوسی اے چابیاں نہیں اس دروازے دیاں دار لہاویں چا فضیلت علی دا پتہ لگ ویسی. سمجھ آتی پہ ہے سارے احباب نو میری گل دی بس کی بلا چابیاں لے لیاں سلیمان نے تیرا نیت سنے ہویا مضمون نے پر میں نہ دھر کہندی اپنی ہے چابیاں لے لیاں سلیمان نے پہنچ گیا شہر دے بہر ریت دا ٹیلا ریت دا ٹبا نظر آیا سلیمان نے ریت ہٹائی پتھر تے نگاہ پئی یا علی مدد بلایا پیر مولا علی مدد دے جواب وچ پتھر نے رستہ دیتا 16 سیڑیاں سونے دیاں تلے لتا سنہری شہر نظر آیا جس شہر دے درخت بھی سنہری ہیں. اتھائی میرے والد صاحب ایک جملہ پڑھ دے ہوندے آئین او فرمین دے ہوندے آئین علی دا غلام سمجھ کے زہرا دے دروازے دا جھاڑو بردار سمجھ کے سنہری درخت نے جھوک کے سلیمان دا سلام کیتا سلیمان نے شہر عبور کرنا شروع کیتا اگو وڈے دروازے تے دید پئی سلیمان نے جیب جو چابیاں کڑیاں پیر کریم حیدر شاہ سلیمان نے در لہایا اگو بیا وڈا شہر نظر آیا جس شہر دی 70 گلی ہر گلی ہے جامعہ مسجد ہر مسجد ہے ایک محراب سلیمان دی شیعہ میانے علیوں ایتھے ہو گئی ہے معراج پتہ نہیں تسا شیعہ میانے بہ کے کیا کریں دے ہو سلیمان آدھا علی دی محبت ہے اس ٹائم میں سلیمان دی معراج ہو گئی چٹا 70 مقام تھے ہی کے وقت اج میں ڈٹھا امیر المومنین علی ابن ابی طالب خطبہ پہ دین دین ہاتھ بلند کر کے نعرہ حیداری جیندا چہرہ ویکھنا عبادت ہے سلیمان دا 70 مقام تھے میں اس علی دی زیارت کی تھی 70 مقام تھے علی دی زیارت کرن تو بعد میں واپس پاک مصطفیٰ دی کچہری اچ پہنچا سلیمان دے اس ٹائم میری حیرانگی ودھ گئی جدہ میڈے پہنچن تو پہلے مصطفیٰ دے سجے پاسے مرتضیٰ موجود آئی میں کہ یا علی تو سائی تھے علی مسکرائے مسکرا کے دن سلیمان آپ سوچ کے دس بھلا مصطفیٰ تو مرتضیٰ جدا ہو سکتے ہیں میں کہ یا علی تے اوتھے مولا فرمایا اوتھے ہی موجود ہاں مولا ایتھے ہی موجود ہاں مولا اوتھے ہی موجود ہاں امیر المومنین کھڑے ہوئے سلیمان دے سینے تے ہاتھ رکھیا مسکرا کے آدھنا سلیمان اپنا ایمان دا ترازو قائم رکھ میں نو پہچان اللہ نے میں نو مظہر العجائب بنا کے بھیجے ہے ہاتھ بلند کر کے نعرہ حیدری 70 مقام تے علی موجود مصطفیٰ دی کچہری جی علی موجود اج نجف جی علی موجود دیاں دی مکان جھلن علی تھے بھی موجود
ਰੋਵਣਾ ਵੀ ਤਾਂ ਹੈ ਜ਼ਰੂਰ ਕਰ ਛੋੜੇ। ਤੀਸਰੀ ਪੁਸ਼ਤ ਮਜ਼ਲੂਮ ਦਾ ਮਦਾਹਾਂ, ਫਕੀਰਾਂ ਦੀ ਔਲਾਦਾਂ, ਫਕਤ ਹੁਸੈਨ ਦੇ ਕੰਮੀ ਆਉਣ ਦੀ ਅਸੀਅਤ ਨਾਲ ਇਸ ਦਰਬਾਰ 'ਚ ਹਾਜ਼ਰ ਹੋਇਆਂ। ਰੋਵਣਾ ਵੀ ਤਾਂ ਹੈ ਜ਼ਰੂਰ ਕਰ ਛੁਣੇ, ਉਹ ਅੱਖ ਜ਼ਰੂਰ ਉਸੀ ਜਿਹਨੂੰ ਅਹਿਸਾਸ ਹੈ ਜੋ ਲੋਕਾਂ ਦੇ ਪੁੱਤਰ ਸੁੱਤੇ ਹੋਏ ਆਏਨ ਹੁਸੈਨ ਸੁੱਤੀਆਂ ਹੋਈਆਂ ਦੀਆਂ ਜਾ ਕੇ ਕਚਾਵੀਆਂ ਦੇ ਬੰਦੇ ਛੁਣੇ। ਵਾਹ ਬਾਈ ਵਾਹ, ਨੌਲ ਸਲਾਮਤ ਰੱਖੀ। ਚਾਲੀ ਲੁਗੜੀ ਹਵੇਲੀ 'ਚ ਜਿਹਨਾਂ ਬੰਦਿਆਂ ਨੂੰ ਲਫਜ਼ਾਂ ਦੀ ਜ਼ਾਕਰੀ ਦਾ ਪਤਾ ਲੱਗਦਾ ਹੈ, ਚਾਲੀ ਲੁਗੜੀ ਹਵੇਲੀ 'ਚ ਮੁੱਦਤ ਤੋਂ ਬਾਅਦ ਬਿਸਤਰੇ ਬਿਮਾਰੀ ਤੋਂ ਸਰ ਚਾ ਕੇ ਦਾਈ ਦੇ ਗੱਲ 'ਚ ਬਾਹਵਾਂ ਪਾ ਕੇ ਆਦੀ ਹੈ, ਦਾਈ ਹੁਣ ਅਕਬਰ ਤੋਂ ਬਗੈਰ ਨਹੀਂ ਨਿਭਦੀ। ਵਾਹ ਬਾਈ ਵਾਹ, ਵਾਹ ਬਾਈ ਵਾਹ, ਦਾਈ ਹੁਣ ਅਕਬਰ ਤੋਂ ਬਗੈਰ ਨਹੀਂ ਨਿਭਦੀ। ਦਾਈ ਅੰਮਾ ਜੇ ਨਾਰਾਜ਼ ਨੋਵੇਂ ਲੱਗੀ ਵਨ ਸ਼ਹਿਰ ਦੇ ਬਹਿਰ, ਅਗਰ ਕੋਈ ਕਾਫਲਾ ਪਿਆਂ ਦੋਵੇ ਇਰਾਕ 'ਚੋਂ, ਉਹਦੇ ਸਲਾਰ ਨੂੰ ਆਖੇ ਹੁਸੈਨ ਦੀ ਦੁੱਖੀ ਅਤੇ ਉਜੜੀ ਦੀ ਤੈਨੂੰ ਦਰਵਾਜ਼ੇ ਡੇਢੀ 'ਤੇ ਯਾਦ ਕੀਤਾ, ਆ ਵੈਸੀ ਅਤੇ ਸੱਜਣਾ ਦਾ ਹਾਲ ਪੁੱਛ ਲੈ ਸਾਂ, ਅਗਰ ਕੋਈ ਆਉਂਦਾ ਨੱਬੀਓ ਹੋਵੇ ਅਤੇ ਕੋਈ ਵਹਿੰਦਾ ਵੀ ਹੋਵੇ ਉਹਨੂੰ ਹੀ ਦਰਵਾਜ਼ੇ ਡੇਢੀ 'ਤੇ ਲੈ ਆਵੇ, ਮੈਂ ਸੱਜਣਾ ਨੂੰ ਖੱਤ 'ਚ ਲਿਖ ਸਾਂ। ਚੱਲ ਪਈ ਦਾਈ ਪਹੁੰਚ ਗਏ ਸ਼ਹਿਰ ਦੇ ਬਹਿਰ, ਮੈਂ ਤਾਂ ਇੰਨੇ ਪੜਦਾ ਰਹਿੰਦਾ ਸਵੇਰ ਦੀ ਖੜੋਤੀ ਅਤੇ ਸ਼ਾਮ ਹੋ ਗਈ, ਕੋਈ ਸ਼ਖਸ ਇਰਾਕ ਦੇ ਰਾਹ 'ਤੇ ਨਜ਼ਰ ਨਾ ਆਇਆ। 1400 ਸਾਲ ਬਾਅਦ ਅਗਰ ਤੈਨੂੰ ਕੋਈ ਮੁਸ਼ਕਿਲ ਪੇਸ਼ ਆਵੇ ਤਾਂ ਤੂੰ ਐਲੀ ਨੂੰ ਸੁਰੇ ਨਹੀਂ ਹੈ ਨਾ, ਇਹ ਐਲੀ ਦੀ ਪੋਤਰੀ ਦੀ ਦਾਈਏ। ਬਾਈ ਵਧਾਈਆਂ ਸਨ ਨਜਫ ਵਾਲੇ ਪਾਸੇ, ਵਹਿਣ ਕਰਕੇ ਆਦੀ ਜ਼ਮਾਨੇ ਦੀ ਮੁਸ਼ਕਿਲ ਕੁਸ਼ਾਈ ਕਰਨ ਵਾਲਾ ਐਲੀ, ਜੇ ਅਗਰ ਅੱਜ ਸੱਜਣਾ ਦੀ ਖਬਰ ਨਿਸ ਮਿਲਦੀ ਆਮਦਨ ਖੈਰ ਦੀ, ਉਹ ਵੀ ਪੋਤਰੀ ਮਰ ਵੈਸੀ ਆ। ਇੱਕ ਸ਼ਖਸ ਇਰਾਕ ਦੇ ਰਾਹ 'ਤੇ ਟੁਰਦੋ ਹੋਇਆ ਨਜ਼ਰ ਆਇਆ, ਦਾਈ ਨੇ ਹੱਕਲ ਮਾਰੀ ਹੈ, ਮਰਦੇ ਮੁਜਾਹਿਦ ਮੇਰਾ ਸਲਾਮ ਹੋਵੀ, ਜ਼ਈਫਾ ਮੇਰਾ ਵੀ ਸਲਾਮ ਹੋਵੀ। ਬੇਟਾ ਜਾਣਨੇ ਮਦੀਨੇ ਵਾਲੇ ਹੁਸੈਨ ਨੂੰ, ਉਹ ਜਿਹੜਾ ਪਾਕ ਮੁਸਤਫਾ ਦਾ ਨਵਾਸ ਹੈ ਉਹ ਹੁਸੈਨ, ਹੈਦਰ ਕਰਾਰ ਦਾ ਪੁੱਤਰ ਉਹ ਹੁਸੈਨ, ਹਸਨ ਅਮੀਰ ਦਾ ਬਿਰਾ ਉਹ ਹੁਸੈਨ, ਉਸੇ ਹੁਸੈਨ ਦੀ ਉਜੜੀ ਧੀ ਤੈਨੂੰ ਦਰਵਾਜ਼ੇ ਡੇਢੀ 'ਤੇ ਯਾਦ ਕੀਤਾ। ਇਹ ਇੰਨੇ ਇਬਰਤ ਦੀ ਗੱਲ ਮੂੰਹ 'ਚ ਪਾਈਏ, ਹੁਸੈਨ ਬਾਦਸ਼ਾਹ ਦੀ ਧੀ ਅਤੇ ਮੈਂ ਗੁਨਾਹਗਾਰ ਨੂੰ ਦਰਵਾਜ਼ੇ ਡੇਢੀ 'ਤੇ, ਸੱਚ ਦੱਸਾਂ ਗਾਜ਼ੀ ਨੂੰ ਖੈਰ ਏ, ਉਜੜ ਗਈ ਮਦੀਨਾ ਛੁੱਟ ਗਈ ਵਤਨ ਹੁਸੈਨ ਤੂੰ, ਇੱਕ ਬਿਮਾਰ ਧੀ ਟਿਕਾਈਏ ਜਿਹੜੀ ਬਾਬਾ ਬਾਬਾ ਕਰਕੇ ਰੋਂਦੀ ਏ, ਸੱਜਣਾ ਨੂੰ ਖਤ ਲਿਖਣਾ ਚਾਹੁੰਦੀ ਹੈ। ਛੋੜ ਦਿੱਤਾ ਸਾਰਾ ਮਜ਼ਮੂਨ, ਪਹੁੰਚ ਗਿਆ ਕਾਸੇ ਦਰਵਾਜ਼ੇ ਡੇਢੀ 'ਤੇ, ਦਾਈ ਅੰਦਰ ਦਾਖਲ ਹੋਈਏ, ਬੀਬੀ ਇੱਕ ਸ਼ਖਸ ਹੈ ਜਿਹੜਾ ਇਰਾਕ ਪੀਆ ਵੈਂਦਾ, ਬੀਬੀ ਉਹਨੂੰ ਦਰਵਾਜ਼ੇ ਡੇਢੀ 'ਤੇ ਲੈ ਆਈਆਂ, ਜਿਹਨਾਂ ਬੰਦਿਆਂ ਨੂੰ ਇਸ਼ਾਰਿਆਂ ਦੀ ਜ਼ਾਕਰੀ ਦਾ ਪਤਾ ਲੱਗਦਾ ਸਰ 'ਚ ਆਵੇ, ਜਿਹੜਾ ਬੰਦਾ ਸਾਰੀ ਜ਼ਿੰਦਗੀ ਸਾਈਆਂ ਦੇ ਮਾਸਾਹ ਵਿੱਚ ਮਾਤਮ ਨਹੀਂ ਕਰ ਸਕਿਆ, ਠੱਡਾ ਸਾਹਿਬ ਭਰ ਕੇ ਆਦੀ ਹੈ, ਦਾਈ ਮਾਂ ਜਿਹੜਾ ਦਰਵਾਜ਼ੇ 'ਤੇ ਟੋਰਾਵੇ ਪਹਿਲੇ ਪਾਣੀ ਪੀਵੀਂਦਾ, ਪਾਣੀ ਪੀਵਾ, ਅਗਰ ਉਹ ਆਖੇ ਨਾ ਪਿਆਸ ਨਹੀਂ ਲੱਗੀ, ਉਹਨੂੰ ਆਖੇ ਹੁਸੈਨ ਦੀ ਧੀ ਮਿਹਨਤ ਕਰਕੇ ਆਦੀ ਆਈ, ਹੁਸੈਨ ਦਾ ਦਰਵਾਜ਼ਾ ਹੀ ਤੂੰ ਦੱਸਾਂ ਨਾ ਚੁਣੇ, ਇਹ ਜੰਨਤ ਦੀ ਰਸੀਦ, ਇਹ ਖਤ ਕਾਸਿਦ ਨੂੰ, ਆ ਖਤ ਦੇਸੀ ਮੇਰੇ ਬਾਬੇ ਹੁਸੈਨ ਨੂੰ, ਬੀਬੀ ਟੁਰ ਮੰਜੇ ਨਹੀਂ ਲਾਦਾ ਰੁਕੇ, ਉਹ ਵਿਰਾ ਸਰ ਚਾਵੇਂ ਜਿਹੜੇ ਭੈਣ ਰੱਖਦੇ ਹੋ। ਇਹ ਜੁਮਲਾ ਮੈਂ ਆਪਣੀਆਂ ਮਾਵਾਂ ਭੈਣਾਂ ਧੀਆਂ ਵਾਸਤੇ, ਇੱਕ ਲੁੱਟੀ ਹੋਈ ਸਹੀ ਆਜ਼ਾਦੀ ਦੇ ਹਸਰਤ ਦੇ ਦੋ ਜੁਮਲੇ, ਇੱਕ ਹੁਜਰੇ ਦਾਖਲ ਹੋਏ ਦੋ ਗੱਡੜੀਆਂ ਚਾਈਆਂ ਸਪੀਰ ਕਰੀਏ ਮੈਂ ਦਰਸ਼ਾ, ਪਹਿਲੀ ਗੱਡੜੀ ਨੂੰ ਹਾਨਾ ਲਾਇਸ ਵੱਧ ਬੋਸਾ ਲਈਸ, ਦਾਈ ਅੰਮਾ ਕਾਸਿਦ ਨੂੰ ਆ ਖਤ ਦੇਸੀ ਬਾਬੇ ਹੁਸੈਨ ਨੂੰ, ਜਿਹੜੀ ਹੈ ਨਾ ਇਹ ਗੱਡੜੀ, ਇਹ ਬਾਬੇ ਹੁਸੈਨ ਨੂੰ ਨਹੀਂ ਡਿਵਣੀ, ਇਹ ਗੱਡੜੀ ਚਾਚੇ ਖਾਸੀ ਨੂੰ ਨਹੀਂ ਡਿਵਣੀ, ਇਹ ਗੱਡੜੀ ਰਕਸੀ ਐਲੀ ਅਕਬਰ ਫਿਰਾ ਦੇ ਹੱਥਾਂ 'ਤੇ, ਇਸ ਗੱਡੜੀ ਚੰਨ ਅਕਬਰ ਦੀ ਬਨਰੀ ਦੇ ਕੱਪੜੇ, ਇਹੋ ਕੁਝ ਆਖਣਾ ਅਕਬਰ ਨੂੰ ਬਨਰੀ ਡੇ ਕੇ ਆਖਸੀ, ਉਸ ਬਹਿਣ ਗੱਲੇ ਨਹੀਂ ਜਾਂਦੇ ਪੱਲੂ ਬੱਧਣ ਦਾ ਹੱਕ ਆਇਆ। ਵਾਹ ਬਾਈ ਵਾਹ, ਵਾਹ ਬਾਈ ਵਾਹ, ਦੂਜੀ ਗੱਡੜੀ ਦਰ 'ਤੇ ਸਦ ਵੈਸੀ ਫਿਜ਼ਾ ਨੂੰ, ਹੁਣ ਤਾਂ ਸੋਹਣੀਆਂ ਬੋਲੀਆਂ ਬੋਲੇਂਦੋ ਸੀ ਮੇਰਾ ਅਸਗਰ, ਇਸ ਗੱਡੜੀ ਚੰਨ ਮੇਰੇ ਅਸਗਰ ਦੇ ਚੋਲੇ, ਅਸਗਰ ਨੂੰ ਚੋਲੇ ਪਵਾ ਕੇ ਇਹੋ ਕੁਝ ਆਖਣਾ, ਬਹਿਣ ਪਿਆ ਦੀਆ ਯਾ ਰਾਂਧੀ ਬਿਮਾਰਾਂ ਸਿਵੀ ਜੇ ਹੀ ਇਹ ਮਿਲ ਗਈ ਅਮਾਨਤਾ ਕਾਸਿਦ ਨੂੰ,
ਬਸ ਗੱਲ ਆਖਰੀ ਤੇ ਵੈਣ ਹਿੱਕ ਕਾਸੇ ਦੀ ਆਵਾਜ਼ ਪਈਆਂ ਦੀ ਅਦਾਈ ਵਾਈ ਤੇ ਮੇਰੀ ਸੱਚੀ ਸੈਣ ਕੋਲੋਂ ਪੁੱਛ ਜੋ ਨੌਕਰ ਵੀ ਹੈ ਪੁੱਛਦਾ ਹੀ ਕੋਈ ਸਰਦਾਰ ਹੁਸੈਨ ਦੀ ਨਿਸ਼ਾਨੀ ਕਿੱਥੇ ਕਿੱਥੇ ਤੇਰੇ ਬਾਬੇ ਹੁਸੈਨ ਨੂੰ ਗੁਲੇ ਸਾਂ ਕੋਈ ਸਰਦਾਰ ਹੁਸੈਨ ਦੀ ਨਿਸ਼ਾਨੀ ਦਾਈ ਅੰਦਰ ਦਾਖਲ ਹੋਈ ਬੀਬੀ ਕਾਸੇ ਦੀ ਨਿਸ਼ਾਨੀ ਮੰਗਦਾ ਹੀ ਹੰਝੂ ਵੇ ਪਈਆਂ ਬਤੂਲ ਦੀ ਸ਼ਬੀਦੀਆਂ ਠੱਡਾ ਸਾਹਿਬ ਭਰ ਗਿਆ ਦੀ ਦਾਈ ਆਖ ਚਾ ਜ਼ਬਰ ਜਾਦ ਦਾ ਤਖਤ ਹੋ ਸੀ ਜਿਹਦੇ ਉੱਤੇ ਮੇਰਾ ਬਾਬਾ ਬੈਠੋ ਸੀ ਨਾਲ ਯਕੂਤ ਦੀ ਕੁਰਸੀ ਹੋ ਸੀ ਜਿਹਦੇ ਉੱਤੇ ਅਕਬਰ ਬਿਰਾ ਬੈਠੋ ਸੀ ਨਾਲ ਕਾਸਿਮ ਹੋ ਸੀ ਕੰਡ ਵਾਲੇ ਪਾਸੋਂ ਅਬਾਸ ਹੋ ਸੀ ਨਾਲ ਮੇਰੇ ਬਾਬੇ ਦੀਆਂ ਫੌਜਾਂ ਸਨ ਬਸ ਕੀ ਬਲਾ ਇਡੂ ਅਕਬਰ ਦੀ ਬਰਾਤ ਦਾ ਪਾਣੀ ਬੰਦ ਹੋਇਆ ਸੁਗਰਾਤ ਦਾ ਕਾਸੇ ਸਫ਼ਰ ਚ ਉਭਿਰ ਪਿਆ ਡਾ ਮੁਹਰਮ ਦਾ ਨੀ ਤੇ ਪੈ ਗਈ ਜ਼ਹਰਾ ਦੇ ਬਾਗ ਤੇ ਲੋਟੀ ਸੁਗਰਾਤ ਦਾ ਕਾਸੇ ਸਫ਼ਰ ਚ ਰੋਵਣੀ ਦਾ ਸਰ ਚਾ ਤੇ ਮੈਰੋ ਦੇਖੇ ਇਹ ਇਸ ਤਰੀਕੇ ਨਾਲ ਅਕਬਰ ਪਰਨਾਇਸ ਸੁਗਰਾ ਦਾ ਕਾਸੇ ਸਫ਼ਰ ਚ ਇਹ ਇਸ ਤਰੀਕੇ ਨਾਲ ਕਾਸਿਮ ਨੂੰ ਗਾਨਾ ਬੱਧਾ ਸੁਗਰਾ ਦਾ ਕਾਸੇ ਸਫ਼ਰ ਚ ਅਬਾਸ ਦੇ ਬਾਜ਼ੂ ਬੈਠਾ ਚੁੰਮਦਾ ਹੀ ਸੁਗਰਾ ਦਾ ਕਾਸੇ ਸਫ਼ਰ ਚ ਅਸਗਰ ਦੀ ਕਬਰ ਬੈਠਾ ਬੜੈਂਦਾ ਹੀ ਸੁਗਰਾ ਦਾ ਕਾਸੇ ਸਫ਼ਰ ਚ ਕਰ ਸਵਾਲ ਮੁਹੰਮਦ ਅਲੀ ਸ਼ਾਹ ਕਿਹੜਾ ਟਾਈਮ ਆਈ ਜੋ ਸੁਗਰਾ ਦਾ ਕਾਸੇ ਟਿਬੇ ਕਰ ਬਲਾ ਤੇ ਪਹੁੰਚਾ ਮੈਂ ਤਾਂ ਇੰਨੇ ਬਰਦਰਾਨਾ 9 ਲੱਖ ਮਾਰ ਮਾਰ ਕੇ ਥੱਕ ਪਿਆ 72 ਚੋ 71 ਮਲਾ ਲੁੜ ਗਿਆ ਕੱਲਾ ਬਚ ਗਿਆ ਜ਼ੈਨਬ ਦਾ ਭਰਾ ਕਹਿ ਵੇਲੇ ਮਲਾਵਾਂ ਦੀਆਂ ਲਾਸ਼ਾਂ ਦੇ ਰਵੇ ਦਈ ਵੱਧ ਉਜੜੇ ਹੋਏ ਬੇੜੇ ਦੇ ਰਵੇ ਦਈ ਵੱਧ ਅਸਮਾਨ ਦੇ ਡੇ ਕੇ ਆਦਾ ਤੂੰ ਦੱਸ ਕਿਡੇ ਘਿਣ ਮੰਨਾ ਜ਼ੈਨਬ ਸੁਗਰਾ ਦਾ ਕਾਸੇ ਟਿਬੇ ਕਰਬਲਾ ਤੇ ਪਹੁੰਚਾ ਇੱਕ ਸਿਪਾਹੀ ਕੋਲ ਪੁੱਛਿਆ ਇਹ ਕੌਣ ਵੀ ਆ ਮਰੀਂਦਾ ਹੈ ਜਿਹਦੇ ਬਚਾਵਣ ਵਾਲਾ ਕੋਈ ਨਹੀਂ ਸਿਪਾਹੀ ਹੱਸ ਹੱਸ ਕੇ ਪਿਆ ਦੇ ਕੋਈ ਗਰੀਬ ਹੁਸੈਨ ਹੈ ਆਪਣੇ ਅੰਦਰ ਸੋਚ ਕੇ ਆਦਾ ਉਹ ਹੁਸੈਨ ਨਹੀਂ ਹੋ ਸਕਦਾ ਮੈਨੂੰ ਤਾਂ ਮੇਰੀ ਸੈਣ ਆਖਿਆ ਆਈ ਜੋ ਜ਼ਬਰਜਦ ਦਾ ਤਖਤ ਸੀ ਨਾਲ ਅਕਬਰ ਨਾਲ ਕਾਸਿਮ ਇਹ ਤਾਂ ਕੋਈ ਬਹੁ ਵੱਡਾ ਗਰੀਬ ਹੈ ਇਹ ਤਾਂ ਬਹੁ ਵੱਡਾ ਲਾਰਾਸੀ ਹੈ ਭਾਈਓ ਇਹ ਸੋਚ ਕੇ ਰਸਤਾ ਬਦਲਾਇਸ ਵਾ ਚੌਥੇ ਕਦਮ 'ਤੇ ਰੁਕੇ ਆਪਣੇ ਅੰਦਰ ਸੋਚ ਕੇ ਆਦਾ ਤਾਂ ਉਸ ਇਮਾਮ ਨੂੰ ਖਾਤਮਾ ਹੀ ਦੇਵਣਾ ਹੈ ਜੈ ਹੈਵਾਨ ਨੂੰ ਚਾਬਾ ਕਦਾ ਨਹੀਂ ਮਾਰਾ ਇਹੋ ਕੋ ਜਾ ਕੇ ਜਾ ਮੈਂ ਹਮਨਾਮ ਜੋ ਪੀਆ ਮਰੀਂਦਾ ਹਾਂ ਪੁੱਛੇ ਤਹਾ ਜੋ ਕਿਹੜੇ ਜੁਰਮ 'ਚ ਪੀਏ ਮਰੀਨਾ ਇਹ ਸੋਚ ਕੇ ਇਮਾਮ ਦੇ ਸਾਹਮਣੇ ਆਇਆ ਮੁਸਾਫਿਰ ਅੱਲਾ ਰਾਸੀ ਪੁੱਤਰਾ ਮੋਇਆ ਬਿਰਾਵਾਂ ਮੋਇਆ ਜ਼ਈਫ ਗਰੀਬ ਮੇਰਾ ਸਲਾਮ ਹੋਵੀ ਇਮਾਮ ਕਬਜ਼ਾ ਤਲਵਾਰ ਤੂੰ ਸਰ ਚ ਆਇਆ ਯਾ ਅਲੀ ਹੁਸੈਨ ਰੋਣ ਵਾਲੇ ਅਮਾਨਤ ਤੇਰੀਆ ਉਸ ਤੇ ਬੈਠਾ ਜੀ ਨਾ ਤੂੰ ਆਸੇ ਖਤ ਦੇ ਸੇ ਮੈਂ ਜ਼ੈਨਬ ਕੋ ਸੁਣੇ ਕਾਸੇ ਦੀ ਆਵਾਜ਼ ਪਈਆਂ ਦੀ ਹੈ ਤੂੰ ਬਹੁ ਗਰੀਬ ਏ ਮੈਂ ਉੱਚੀ ਸੈਣ ਦਾ ਕਾਸੇ ਦਾ ਕਹਿੰਦਾ ਕਾਸੇ ਨੇ ਮੈਂ ਅਕਬਰ ਦੀ ਹਿੱਸੇ ਦੀ ਬਹਿਣ ਦਾ ਕਾਸੇ ਦਾ ਇਮਾਮ ਦੀ ਆਵਾਜ਼ ਪਈਆਂ ਦੀ ਹੈ ਮੈਨੂੰ ਸੁਝਾਣ ਮੈਂ ਵੀ ਅਕਬਰ ਦਾ ਬਾਬਾ ਆਦੇ ਮੌਲਾ ਕੋਈ ਨਿਸ਼ਾਨੀ ਨਹੀਂ ਪਈ ਮਿਲਦੀ ਮੈਕੂ ਤਾਂ ਮੇਰੀ ਸੈਣ ਆ ਗਿਆ ਜ਼ਬਰਜਦ ਦਾ ਤਖਤ ਹੋਸੀਆ ਨਾਲ ਅਕਬਰ ਹੋਸੀਆ ਨਾਲ ਕਾਸਿਮ ਹੋਸੀਆ ਕੰਡ ਵਾਲੇ ਪਾਸੂ ਅਬਾਸ ਹੋਸੀਆ ਨਾ ਅਕਬਰ ਪੀਆ ਦਿਸਦਾ ਹੈ ਨਾ ਕਾਸਿਮ ਪੀਆ ਦਿਸਦਾ ਹੈ ਨਾ ਅਬਾਸ ਪੀਆ ਦਿਸਦਾ ਹੈ ਇਮਾਮ ਦੀ ਆਵਾਜ਼ ਪਈ ਆਉਂਦੀ ਹੈ ਲਾਜ਼ਾ ਪਹਿਲੇ ਆਵਿਆ ਲਾਸ਼ਾ ਰਲ ਕੇ ਜਮਾਇਆ ਅਕਬਰ ਪਰਨਾਈ ਬੈਠਾ ਕਾਸਿਮ ਨੂੰ ਸਿਰੇ ਪਾਈ ਬੈਠਾ ਤੇ ਆਸ ਤੇ ਬੈਠਾ ਜੀ ਨਾ ਟਾਈਮ ਕੋਈ ਨਹੀਂ ਅੱਲਾ ਜਾਣਦਾ ਹੀ ਨੇ ਕੰਬਦੇ ਹੋਏ ਹੱਥਾਂ ਨਾਲ ਖਤ ਆਏ ਇਸ ਖਤ ਇਮਾਮ ਦੇ ਹੱਥਾਂ ਤੇ ਆਏ ਇਮਾਮ ਦੇ ਹੱਥਾਂ ਤੇ ਖਤ ਆਵੜਾ ਇਮਾਮ ਦੀ ਅੱਖੀ ਨਹੀਂ ਕੋਈ ਸਾਵਣ ਦੇ ਬਦਲ ਹੈ ਕਾਸੇ ਦੀ ਆਵਾਜ਼ ਪਈ ਆਉਂਦੀ ਹੈ ਮੌਲਾ ਦਿੱਤਾ ਤਾਂ ਖਾਤੇ ਰੋਂਦੇ ਕਿਉਂ ਹੋ ਇਮਾਮ ਦੀ ਆਵਾਜ਼ ਪਈ ਆਉਂਦੀ ਹੈ ਮੇਰੀ ਧੀ ਦਾ ਕਾਸੇ ਦੇ ਲੰਬਾ ਸਫ਼ਰ ਕਰਕੇ ਪਿਆ ਨੇ ਅੱਜ ਹੁਸੈਨ ਏਡਾ ਗਰੀਬ ਹੋ ਗਈ ਹੈ ਇਧਰ ਪਾੜੀ ਨਹੀਂ ਪਿਵਾਸ ਤੇ ਕੋ ਕਿਆ ਨਸਾਵਾ ਮੈਂ ਨਹੀਂ ਜ਼ੈਨਬ ਦੱਸੀ ਹੈ ਮੈਂ ਨਹੀਂ ਸਕੀਨਾ ਦੱਸੀ ਹੈ
ਮੌਲਾ ਜ਼ਿੰਦਗੀ ਦਰਾਜ਼ ਫਰਮਾਵੀ, ਬੜੀ ਸੋਹਣੀ ਮੁਕਾਣ ਹੋ ਗਈ, ਮੈਂ ਸਹੀ ਦਰਾਜ਼ੀ ਆ, ਮੇਰਾ ਵਤਨ ਹੈ, ਮੇਰਾ ਘਰ ਹੈ, ਬੜੀ ਮੁਕਾਣ ਹੋ ਗਈ। ਅੱਲਾ ਜਾਣਦਾ ਹੀ ਨੇ ਖਤ ਇਮਾਮ ਦੇ ਹੱਥਾਂ 'ਤੇ ਆਏ, ਇਮਾਮ ਟੁਰੇ ਨਹੀਂ ਜੋ ਕਾਸਿਦ ਵੀ ਨਾਲ ਨਾਲ ਟੁਰਦਾ ਆਉਂਦਾ ਹੈ, ਇਮਾਮ ਦੀ ਆਵਾਜ਼ ਪਈ ਆਉਂਦੀ ਹੈ, ਰਸਤਾ ਬਦਲਾ ਮਾਈ ਸਾਹਮਣੇ ਜ਼ੈਨਬ ਦਾ ਖੈਮਾ ਹੈ, ਆਦੇ ਮੌਲਾ ਤੂੰ ਅਮਾਨਤਾਂ ਦੇਵਣੀਆਂ ਹਨ, ਮੈਨੂੰ ਮੇਰੀ ਸੈਣਾ ਕਿਹਾ ਇੱਕ ਅਕਬਰ ਗੁਨੇਵੇਂ ਦੂਜੀ ਫਿਜ਼ਾ ਗੁਨੇਵੇਂ, ਇਮਾਮ ਦੀ ਆਵਾਜ਼ ਪਈ ਆਉਂਦੀ ਹੈ, ਮੈਨੂੰ ਛੱਡੇ ਮੈਂ ਵੱਡਾ ਗਰੀਬ ਹੋ ਗਈਆਂ, ਡੋਏ ਗੱਠੜੀਆਂ ਇਮਾਮ ਦੇ ਹੱਥਾਂ 'ਤੇ ਆਈਆਂ, ਰੋਣਾ ਹੀ ਤਾਂ ਸਰ ਚਾਹ ਤੇ ਮੈਂ ਰੋੜੇ ਕੇ, ਇਮਾਮ ਰੋਂਦੇ ਹੋਏ ਅਕਬਰ ਦੀ ਲਾਸ਼ 'ਤੇ ਆਏ, ਇੱਕ ਗੱਡੜੀ ਖੋਲੀ ਨੇ ਅਲੀ ਅਕਬਰ ਦੀ ਬਨਰੀ ਦੇ ਕੱਪੜੇ ਚਾਏ ਨੇ, ਅਲੀ ਅਕਬਰ ਦੀ ਲਾਸ਼ 'ਤੇ ਭਾਵਣੇ ਸ਼ੁਰੂ ਕੀਤੇ ਨੇ, ਅਤੇ ਵੈਣ ਕਰਕੇ ਪਿਆ ਦਿਨ ਮੈਡਾ ਲਾਲ ਅਕਬਰ ਲਜਪਾਲ ਅਕਬਰ ਸੁਵਰਾ ਦਾ ਤੈਨੂੰ ਖਤ ਮੈਂ ਸੁਣਾ ਵਾ, ਰੋ ਰੋ ਕੇ ਪਿਆ ਦਿਨ ਤੇਰੇ ਸਿਰ ਆਏ ਤੇਰੇ ਗਾਨੇ ਆਏ ਤੇ ਗੁਸਗ ਨਵਾਲੇ ਜੋਲੇ ਪਵਾ ਵਾ। ਜਿਹੜਾ ਬੰਦਾ ਇਸ ਟਾਈਮ ਤੱਕ ਮਾਤਮ ਨਹੀਂ ਕਰ ਸਕਿਆ, ਅਗਲਾ ਹੁਸੈਨ ਹੀ ਉਹ ਜਿਹਾ ਵੈਣ ਕੀਤਾ, ਅਲੇ ਮੁਹੰਮਦ ਦੇ ਪਰਦੇਦਾਰਾਂ ਪੱਥਰਾਂ ਦਾ ਮਾਤਮ ਸ਼ੁਰੂ ਕੀਤਾ ਹੈ, ਜ਼ਖਮੀ ਹੁਸੈਨ ਜ਼ਖਮੀ ਅਕਬਰ ਦਾ ਜ਼ਖਮੀ ਸੀਨਾ ਚੁੰਮਿਆ ਹੈ, ਤੇ ਵੈਣ ਕਰਕੇ ਪਿਆ ਦਿਨ ਬਨਰੀ ਤੇਰੀ ਦੇ ਜੋੜੇ ਵੀ ਆਏ ਤੇਰੀ ਭੈਣ ਸੁਗਰਾ ਜ਼ੇਵਰ ਬਣਾਏ ਜੇ ਆ ਕੇ ਅਕਬਰ ਖੈਮੇ ਦੀਵਾਵਾ। ਮਾਸ਼ਾਅੱਲਾ।